एक स्कूल का प्रिंसीपल है जी, नाल दी नाल वो गेट खोलन लग्या ते जदों वो गेट खोलदा किसी चीज़ का ते अंदरले पासे भालू बैठा हुंदा ते वो बस वही गल थप्पा कर दिंदा। पर हैरानी की गल यह सामने आई है कि उत्थे एक होर बीबी हुंदी है जी। हुण जदों कोई अपना खास होवे चाहे सत वगाना भी क्यों ना होवे, जदों वो मुसीबत हुंदा ते आपां भज के कह दिंदे आ यार मैं गेट खोलिया तू अंदर वड़ जा, पर उस बीबी के मन च पता नहीं की आया भी जां ते भालू इहदे नाल ही लड़ लुड़ पे जां इहदा ही नुकसान करे। वह माँ की धी ने भज के गेट बंद कर लैंदी है, आप अंदर ही हुंदी है गेट बंद कर लैंदी, ते बंदे दी तां चलो किस्मत ही तेज हुंदी है वह बेचारा बच गया। इह घटना किहड़े थां दी हैगी है जी जिहड़ी इह सामने आई है, ते उदों बाद फिर आपां गहराई दे विच गल वी करदे रहे ते तस्वीरां वी दिखाउणियां। बिल्कुल जी, वैसट वर्जीनिया की जे आपां गल कीती जावे, अमरीका के वैसट वर्जीनिया दे विच एक एलीमेंट्री स्कूल की इह वीडियो है। उत्थे सीसीटीवी कैमरे स्कूलां दे विच आम हुंदे ने, सारयां नूं पता है जी जी, कि 1 मई की यह तस्वीर हैगी ते तुसीं देख सकदे हो कि एक डंपस्टर खोल रहा है, कूड़े वाला डब्बा कह लो आपां जी, कि उहदे विच कोई चीज होणी है ते अचानक एक रिछ सोमवार दी तस्वीर बंदे हैरान रह गए कि आखिरकार ये रिछे दे विच दाखल किवें होया। हो सकदा पिछले पासे कोई जगह खाली जगह होवे, पर बहुत तकड़ा रिछ सी, मोटा ताजा रिछ, ते उस बंदे नू नुकसान पहुंचा सकदा सी। इधर तुसीं देखो बीबी खड़ी सी जी, जवाई सिरा लाया, टीचर होगी या कोई होर सहायक अटेंडेंट होगी या स्टाफ दा कोई होर मेंबर होगी, ते बेचारे प्रिंसिपल नु अंदर नहीं सद्या कि इधर आ जा, वो अपना दरवाजा बंद कर लिया ते चल भी प्रिंसिपल साहब तू रब दे आसरे, रिछ तेरे नाल की करूगा रब जानदा। ते बिल्कुल वाकई हैरानी दी गल है, अमरीका दे वैसट वर्जीनिया दे आपां कहांगे ज़ेला एलीमेंट्री स्कूल दे प्रिंसिपल जेम्स मार्श, उन्हां ने पहलां तां अपने नाल जिहड़ा घटनाक्रम वापरिया खुद नाल उस दीआं तस्वीरां खुद जनतक कीतीआं कि कोई गल नहीं मैनूं जो मेरे नाल घटनाक्रम वापरिया मैनूं इसदा कोई इतराज़ नहीं है। नहीं बंदे नूं कई वार हुंदा है कि नहीं आपां अपने स्कूल दा कोई अक्स नहीं खराब करना, इस तरीके नाल इत्थे भालू आ जांदे ने, रिछ आ जांदे ने, ते इत्थे तां बच्चे ने एलीमेंट्री स्कूल दे विच जी जी, एलीमेंट्री स्कूल दे जिहड़े वड्डे ਵੱਡਾ ਬੰਦਾ ਆਪਣੇ ਆਪ ਨੂੰ ਬਚਾ ਨਹੀਂ ਸਕਦਾ ਤਾਂ ਬੱਚੇ ਕੀ ਕਰਨਗੇ। ਇੱਥੇ ਇਹ ਵੀ ਬੜਾ ਗੰਭੀਰ ਸਵਾਲ ਉੱਠਦਾ ਹੈ ਕਿ ਐਲੀਮੈਂਟਰੀ ਸਕੂਲ ਦੇ ਵਿੱਚ ਬੱਚਿਆਂ ਦੀ ਸੁਰੱਖਿਆ ਦਾ ਕਿਹੋ ਜਿਹਾ ਪ੍ਰਬੰਧ ਹੋਊਗਾ ਜਦੋਂ ਇੱਕ ਰਿਛ ਦੇਖ ਕੇ ਪ੍ਰਿੰਸੀਪਲ ਜੇਮਸ ਮਾਰਸ਼ ਸਾਹਿਬ ਹੀ ਚਪੂਸੀਆਂ ਮਾਰ ਕੇ ਫਰਾਰ ਹੋ ਗਏ। ਤੇ ਚਲੋ ਇਹ ਸਵਾਲ ਕਈ ਜਿਹੜੇ ਉੱਠਦੇ ਨੇ ਇਸ ਘਟਨਾ ਤੋਂ ਬਾਅਦ, ਹਾਲਾਂਕਿ ਇਹ ਇੱਕ ਹਸਾਉਣ ਵਾਲੀ ਵੀ ਘਟਨਾ ਲੱਗਦੀ ਹੈ ਕਿ ਆਖਿਰਕਾਰ ਰਿਛ ਉੱਥੇ ਕਿੱਥੇ ਵੜ ਗਿਆ ਜਾ ਕੇ। ਇਹ ਵੀ ਹੋ ਸਕਦਾ ਜੀ ਪਹਿਲਾਂ ਰਿਛ ਕਿਤੇ ਵਿਚਾਰਾ ਮਾੜਾ ਮੋਟਾ ਕੋਈ ਖਾਣ ਪੀਣ ਨੂੰ ਲੈ ਕੇ ਪਹਿਲਾਂ ਹੀ ਅੰਦਰ ਹੋਵੇ ਤੇ ਕਿਸੇ ਨੇ ਦੇਖਣਾ ਹੋਵੇ ਤੇ ਉੱਤੇ ਢੱਕਣ ਲਾਤਾ ਹੋਵੇ। ਬਿਲਕੁਲ, ਇਹ ਵੀ ਹੈ ਦੇਖੋ, ਇਹ ਹਲੇ ਤੱਕ ਉਹ ਸੀਸੀਟੀਵੀ ਉਹਨਾਂ ਨੇ ਰਿਲੀਜ਼ ਨਹੀਂ ਕੀਤੀ ਕਿਉਂਕਿ ਉਹ ਵੀ ਹੋਊਗੀ ਨੈਚੁਰਲੀ। ਬਿਲਕੁਲ, ਇਹ ਤਾਂ ਹੈ ਨੀ ਗਾ ਕਿ ਕਈ ਦਿਨਾਂ ਦਾ ਰਿਛ ਵਿੱਚ ਵੜਿਆ ਹੋਣਾ, 2-4 ਘੰਟੇ 5 ਘੰਟੇ ਜਾਂ ਪਿਛਲੇ ਦਿਨ। ਹੁਣ ਇਹ ਸਵੇਰੇ ਸੋਮਵਾਰ ਸਵੇਰੇ 7:15 ਦੀ ਵੀਡੀਓ ਹੈ। ਬਿਲਕੁਲ, ਤੇ ਉਸ ਤੋਂ ਪਹਿਲਾਂ ਵੱਧ ਤੋਂ ਵੱਧ ਰਾਤ ਨੂੰ ਆਇਆ ਹੋਣਾ, ਇਹ ਰਾਤ ਨੂੰ ਦਾਖਲ ਹੋ ਗਿਆ ਹੋਣਾ, ਉਸ ਤੋਂ ਬਾਅਦ ਸ਼ਾਇਦ ਕਿਸੇ ਨੇ ਉਹ ਜਿਹੜੀ ਤਾਰ ਜੀ ਲਾਤੀ ਹੋਣੀ ਹੈ, ਜੜਤੀ ਹੋਣੀ ਹੈਗੀ, ਤੇ ਉਹ ਵਿਚਾਰਾ ਵਿੱਚ ਹੀ ਰਹਿ ਗਿਆ। ਜ਼ੋਰ ਜ਼ੋਰ ਲਾਇਆ ਹੋਣਾ ਬਣੀ ਨਹੀਂ ਗੱਲ, ਪਰ ਰਿਛ ਜਿੰਨਾ ਕੁ ਤਕੜਾ ਸੀ ਉਹਨੂੰ ਦੇਖ ਕੇ ਲੱਗਦਾ ਨਹੀਂ ਹੈਗਾ ਕਿ ਉਹ ਇੰਨੀ ਕੁ ਝਾੜੀ ਜੀ ਨੂੰ ਉਹਨੂੰ ਰੋਕ ਸਕਦੀ ਹੈ। ਚਲੋ ਕੋਈ ਘਟਨਾਕ੍ਰਮ ਹੈ, ਪਰ ਇੱਥੇ ਦੇਖ ਕੇ ਹੈਰਾਨਕੁਨ ਮਾਮਲਾ ਜਿਹੜਾ ਸਾਹਮਣੇ ਆਇਆ ਕਿ ਵਾਕਈ ਜਿਹੜਾ ਨਿਕੋਲਸ ਕਾਉਂਟੀ ਹੈ ਜੀ, ਇਹ ਵੈਸਟ ਵਰਜੀਨੀਆ ਦੀ ਕੈਪੀਟਲ ਚਾਰਲਸਟਨ ਤੋਂ 70 ਮੀਲ 112 ਕਿਲੋਮੀਟਰ ਦੱਸਿਆ ਜਾ ਰਿਹਾ ਦੂਰ ਹੈਗੀ, 112 ਕਿਲੋਮੀਟਰ ਉੱਤਰ ਵੱਲ ਨੌਰਥ ਵੱਲ ਹੈਗੀ ਜਿੱਥੇ ਇਹ ਘਟਨਾ ਸਾਹਮਣੇ ਆਈ। ਤੇ ਹੁਣ ਐਲੀਮੈਂਟਰੀ ਸਕੂਲ ਦੇ ਵਿੱਚ ਰਿਛ ਦਾ ਬੇਅਰ ਦਾ ਦਾਖਲ ਹੋਣਾ ਸਭ ਤੋਂ ਖਤਰਨਾਕ ਮੰਨਿਆ ਜਾ ਸਕਦਾ ਜੀ ਜੀ, ਕਿਉਂਕਿ ਉੱਥੇ ਬੱਚਿਆਂ ਦੀ ਮੌਜੂਦਗੀ ਹੁੰਦੀ ਹੈ। ਬਿਲਕੁਲ, ਤੁਸੀਂ ਆਲੇ ਦੁਆਲੇ ਦੇਖੋ ਕਿ ਉੱਥੇ ਇਹ ਜਿਹੜੀ ਕੋਈ ਉੱਥੇ ਵਾੜ ਕਹਿ ਸਕਦੇ ਹਾਂ, ਜਿਵੇਂ ਕਹਿ ਸਕਦੇ ਕੰਡਿਆਲੀ ਤਾਰ ਜਾਂ ਕੋਈ ਹੋਰ ਕੰਧ ਜਾਂ ਕੋਈ ਅੜਿੱਕੇ ਨਹੀਂ ਹੈਗੇ ਕਿ ਬੱਚਿਆਂ ਨੂੰ ਸਿਕਿਉਰਿਟੀ ਕਿਵੇਂ ਫੀਲ ਹੋਊਗੀ ਜੀ ਜੀ, ਜਾਂ ਇਹ ਸਕੂਲ ਦਾ ਇੱਕ ਅਜਿਹਾ ਪਾਸਾ ਜਿੱਧਰਲੇ ਪਾਸੇ ਬੱਚੇ ਆਉਂਦੇ ਹੀ ਨਹੀਂ ਆਉਂਦੇ ਹੀ ਨਹੀਂ। ਇਹ ਵੀ ਇੱਕ ਕਾਫੀ ਆਪਣੇ ਆਪ ਦੇ ਵਿੱਚ ਅਹਿਮ
ਗੱਲ ਹੈ ਕਿ ਜੇ ਰਿਚ ਉਸ ਪ੍ਰਿੰਸੀਪਲ ਦੇ ਹੀ ਪਿੱਛੇ ਪਿੱਛੇ ਆ ਜਾਂਦਾ ਇਧਰਲੀ ਬੀਬੀ ਨੇ ਤਾਂ ਬਾਹਰ ਬੰਦ ਕਰ ਲਿਆ ਬਿਲਕੁਲ ਇਹਨੇ ਤਾਂ ਆਪਣਾ ਬੰਦੋਬਸਤ ਕਰ ਲਿਆ ਇਹ ਬੀਬੀ ਨੇ ਤਾਂ ਆਪਣੇ ਵੱਲੋਂ ਪੂਰੀ ਜ਼ਿੰਮੇਵਾਰੀ ਨਿਭਾਤੀ ਸੀ ਕਿ ਹਾਂਜੀ ਪ੍ਰਿੰਸੀਪਲ ਸਾਹਿਬ ਤੁਸੀਂ ਆਪਦੀ ਕਹਿੰਦੇ ਨਾ ਉਹ ਬੱਸ ਦੇ ਵਿੱਚ ਲਿਖਿਆ ਹੁੰਦਾ ਹੈ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਤੇ ਉਹ ਪ੍ਰਿੰਸੀਪਲ ਸਾਹਿਬ ਆਪਣੇ ਸਮਾਨ ਦੇ ਆਪ ਜ਼ਿੰਮੇਵਾਰ ਸੀਗੇ ਤੇ ਉਹ ਉਹਨਾਂ ਨਾਲ ਕੀ ਬਣਨਾ ਸੀ ਇਹ ਤਾਂ ਚਲੋ ਹੁਣ ਆਪਾਂ ਕਹਿ ਸਕਦੇ ਹਾਂ ਰੱਬ ਭਲੀ ਕਰੇ ਅਜਿਹਾ ਨਾ ਵਾਪਰੇ ਪਰ ਸਕੂਲ ਦੇ ਵਿੱਚ ਜਦੋਂ ਅਜਿਹੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਮਾਪਿਆਂ ਦਾ ਚਿੰਤਤ ਹੋਣਾ ਲਾਜ਼ਮੀ ਹੈ ਪਰ ਬਾਅਦ ਦੇ ਵਿੱਚ ਇਹ ਵਿਚਾਰੀ ਹੁਣ ਸਟਾਫ ਦੀ ਸੀਗੀ ਮੈਡਮ ਜਾਂ ਕੌਣ ਸੀਗੀ ਬਾਅਦ ਚੋਂ ਵਿਚਾਰੀ ਬੜੀ ਸੱਚੀ ਝੂਠੀ ਹੋਈ ਹੈ ਐਂ ਹੱਥ ਰੱਖ ਰਹੀ ਸੀ ਵੀ ਕਹਿੰਦੀ ਮੇਰਾ ਤਾਂ ਦਿਲ ਹੀ ਨਿਕਲ ਗਿਆ ਤੇ ਉਹ ਬਾਅਦ ਚ ਪ੍ਰਿੰਸੀਪਲ ਸਾਹਿਬ ਉੱਤੋਂ ਦੀ ਗੇੜਾ ਦੇ ਕੇ ਆਉਂਦੇ ਆ ਹੁਣ ਸਾਹ ਨਾਲ ਸਾਹ ਉਹ ਬੰਦੇ ਦਾ ਵੀ ਨਹੀਂ ਰਲ ਰਿਹਾ ਸੀਗਾ ਇੱਕ ਵਾਰ ਵਿਚਾਰਾ ਆ ਕੇ ਭੱਜ ਕੇ ਹੁਣ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਗਾ ਮਾੜਾ ਮੋਟਾ ਕੋਈ ਕੁੱਤਾ ਬਿੱਲੀ ਹੋਵੇ ਤੇ ਉਹਦੇ ਤੋਂ ਤਾਂ ਬੰਦਾ ਨਹੀਂ ਇੰਨਾ ਡਰਦਾ ਹੁਣ ਆਪਾਂ ਖਾਸ ਤੌਰ ਤੇ ਜਾਂ ਕਹਿ ਦਿੰਦੇ ਹਾਂ ਫਲਾਨਾ ਰਿਛ ਅਰਗ ਹੈ ਹੁਣ ਇੱਕ ਹਿਸਾਬ ਦਾ ਜੇ ਉਹਨੇ ਰਿਛ ਨੇ ਆਪਦੀ ਜਾਨ ਬਚਾਈ ਇੱਧਰ ਬੰਦੇ ਨੇ ਆਪਦੀ ਬਚਾਈ ਜੇ ਕੋਈ ਉਹ ਅਟੈਕ ਕਰ ਦਿੰਦਾ ਇਹਦੇ ਤੇ ਉੱਥੇ ਵੀ ਨੁਕਸਾਨ ਜਿਹੜਾ ਵੱਡਾ ਹੋ ਸਕਦਾ